ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਘਰ ਦੇ ਬਾਹਰ ਲੋਕਾਂ ਦਾ ਇਕੱਠ ਸੀ ਤੇ ਅੰਦਰ 2 ਸਾਲਾਂ ਦੇ ਬੱਚੇ ਦੀ ਮਾਂ ਨੂੰ ਕਿਸੇ ਨੇ ਗਲ ਘੁੱਟ ਕੇ ਬੜੀ ਬੇਰਹਿਮੀ ਨਾਲ ਮਾਰਿਆ ਪਿਆ ਸੀ। ਅੱਜ ਦੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਜੀ ਕਿ ਇਹਨੂੰ ਥੋੜੀ ਜਿਹੀ ਮੈਚਿਓਰ ਆਡੀਅנס ਹੀ ਦੇਖੇ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ 18 ਸਾਲ ਦੀ ਉਮਰ ਤੋਂ ਉੱਪਰ ਵਾਲੇ। ਚਲੋ ਕਹਾਣੀ ਸ਼ੁਰੂ ਕਰਦੇ ਹਾਂ ਜੀ। ਮੈਰੀਲੈਂਡ ਦੇ ਸ਼ਹਿਰ ਕੈਂਬਰਿਜ ਦੇ ਵਿੱਚ ਇੱਕ ਕੁੜੀ ਸੀ, ਤਾਇਸ਼ਕਾ ਆਸਕਿਨ। ਹਾਈ ਸਕੂਲ ਦੇ ਵਿੱਚ ਪੜ੍ਹਦੀ ਸੀ ਤੇ 16 ਕੁ ਸਾਲਾਂ ਦੀ ਉਮਰ ਦੇ ਵਿੱਚ ਇਹਦਾ ਇੱਕ ਬॉयਫ੍ਰੈਂਡ ਬਣ ਜਾਂਦਾ, ਅਲੋਂਜਾ ਡੈਨਿਸ। ਇਹ ਉਹਦੇ ਨਾਲ ਘਰਦਿਆਂ ਦੀ ਮਰਜ਼ੀ ਦੇ ਅਨੁਸਾਰ ਲਿਵਿੰਗ ਰਿਲੇਸ਼ਨਸ਼ਿਪ ਦੇ ਵਿੱਚ ਰਹਿਣ ਲੱਗ ਜਾਂਦੀ ਹੈ ਤੇ 20 ਕੁ ਸਾਲਾਂ ਦੀ ਉਮਰ ਦੇ ਵਿੱਚ ਜਦੋਂ ਇਹ ਪਹੁੰਚਦੀ ਆ ਤੇ ਇਹਦੇ ਇੱਕ ਬੱਚਾ ਹੋ ਜਾਂਦਾ। ਇਹ ਤੇ ਇਹਦਾ ਬॉयਫ੍ਰੈਂਡ ਬੱਚੇ ਦੀ ਪਰਵਰਿਸ਼ ਲਈ ਕੰਮਕਾਰ ਕਰਦੇ ਆ, ਜੋਬਾਂ ਕਰਦੇ ਆ। ਇਹ ਵੀ ਨਰਸਿੰਗ ਦਾ ਕੋਰਸ ਕਰਨ ਲੱਗ ਜਾਂਦੀ ਆ। ਇੱਦਾਂ ਹੀ 2 ਸਾਲ ਲੰਘ ਜਾਂਦੇ ਆ ਤੇ 2 ਸਾਲਾਂ ਬਾਅਦ ਇਹ ਜੋੜਾ ਅਲੱਗ ਹੋ ਜਾਂਦਾ। ਕਾਰਨ ਇਹ ਸੀ ਕਿ ਅਲੋਂਜਾ ਦਾ ਕਿਤੇ ਹੋਰ ਵੀ ਚੱਕਰ ਚੱਲਦਾ ਸੀ, ਉਹਦੀ ਕੋਈ ਹੋਰ ਵੀ ਗਰਲਫ੍ਰੈਂਡ ਸੀ ਤੇ ਤਾਇਸ਼ਕਾ ਨੂੰ ਜਦੋਂ ਪਤਾ ਲੱਗਦਾ ਤੇ ਇਹ ਉਦੋਂ ਅੱਡ ਹੋਣ ਦਾ ਫੈਸਲਾ ਕਰ ਲੈਂਦੀ ਹੈ। ਬਾਅਦ ਦੇ ਵਿੱਚੋਂ ਜਦੋਂ ਦੋਵਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਫੈਸਲਾ ਲਿਆ ਜਾਂਦਾ ਤੇ ਅਲੋਂਜਾ ਨੂੰ 15 ਕੁ ਦਿਨਾਂ ਬਾਅਦ ਵੀਕਐਂਡ ਤੇ ਬੱਚੇ ਨੂੰ ਮਿਲਣ ਦਾ ਟਾਈਮ ਦਿੱਤਾ ਜਾਂਦਾ ਸੀ। ਇੱਦਾਂ ਹੀ ਇੱਕ ਵੀਕਐਂਡ ਸੀ ਤੇ ਉਸ ਦਿਨ ਇਹਦੀ ਮਾਂ ਦਾ ਜਨਮ ਦਿਨ ਸੀ। ਇਹ ਆਪਦੀ ਮਾਂ ਦੇ ਨਾਲ ਸ਼ਾਪਿੰਗ ਵਗੈਰਾ ਕਰਨ ਜਾਂਦੀ ਆ। ਸ਼ਾਮ ਨੂੰ ਜਦੋਂ ਇਹ ਆਪਦੇ ਘਰ ਵਾਪਸ ਜਾਂਦੀ ਆ ਤਾਂ ਇਹਨੂੰ ਪਤਾ ਹੁੰਦਾ ਕਿ ਮੇਰਾ ਬੱਚਾ ਮੈਂ ਲੈ ਕੇ ਆਉਣਾ, ਤੇ ਉਸ ਦਿਨ ਰਾਤ ਨੂੰ ਇਹ ਜਾਂਦੀ ਨਹੀਂ ਬੱਚਾ ਲੈਣ। ਦੂਸਰੇ ਦਿਨ ਸੁਬਾਹ ਅਲੋਂਜਾ ਜਦੋਂ ਦੇਖਦਾ ਵੀ ਇਹਦੀ ਮਾਂ ਤਾਂ ਬੱਚੇ ਨੂੰ ਲੈਣ ਆਈ ਨਹੀਂ, ਤੇ ਉਹ ਜਦੋਂ ਇਹਦੇ ਘਰ ਆ ਕੇ ਦੇਂਦਾ, ਬੂਹਾ ਖੋਲ੍ਹਦਾ ਤੇ ਇਹ ਅੱਗੇ ਮਰੀ ਪਈ ਹੁੰਦੀ ਹੈ। ਕਿਸੇ ਨੇ ਇਹਦਾ ਕਤਲ ਕਰਤਾ ਜੀ। ਅਲੋਂਜਾ ਘਬਰਾਇਆ ਵਾ ਵਿਚਾਰਾ, ਪੁਲਿਸ ਨੂੰ ਫੋਨ ਲਾਉਂਦਾ। ਅਲੋਂਜਾ ਜਦੋਂ ਪੁਲਿਸ ਵਾਲੇ ਨਾਲ ਗੱਲ ਕਰ ਰਿਹਾ ਹੁੰਦਾ ਤੇ ਉਹ ਇਹਦੇ ਮਰਨ ਦੀ ਖਬਰ ਤਾਂ ਦੇ ਦਿੰਦਾ, ਪਰ ਜਦੋਂ ਉਹ ਤੋਂ ਐਡਰੈਸ ਪੁੱਛਿਆ ਜਾਂਦਾ ਤੇ ਐਡਰੈਸ ਨਹੀਂ ਉਹ ਤੋਂ ਦੱਸਿਆ ਜਾਂਦਾ। ਉਹ ਘਬਰਾ ਜਾਂਦਾ। ਪੁਲਿਸ ਆਉਂਦੀ ਆ ਉੱਥੇ ਤੇ ਆ ਕੇ ਜਦੋਂ ਦਿੰਦੀ ਆ ਉੱਥੋਂ ਤੱਕ ਜਿਹੜੇ ਕਮਰੇ 'ਚ ਉਹਦੀ ਸਾਹਮਣੇ ਲਾਸ਼ ਪਈ ਸੀ ਤੇ ਉੱਥੇ ਕਮਰੇ ਦੇ ਵਿੱਚ ਵੀ ਬੜੀ ਉਥਲ-ਪੁਥਲ ਮੱਚੀ ਗਈ ਸੀ। ਸਮਾਨ ਇੱਧਰ ਉੱਧਰ ਸਾਰਾ ਖਿੰਡਿਆ ਪਿਆ ਸੀ। ਪੁਲਿਸ ਨੂੰ ਅੰਦਾਜ਼ਾ ਹੋ ਜਾਂਦਾ ਕਿ ਤਾਇਸ਼ਕਾ ਦਾ ਕਾਤਲ ਦੇ ਨਾਲ ਝਗੜਾ ਵੀ ਹੋਇਆ ਹੋਣਾ ਤੇ ਫਾਈਟ ਵੀ ਹੋਈ ਹੋਣੀ ਹੈ। ਪੁਲਿਸ ਕਾਤਲ ਦਾ ਸੁਰਾਗ ਲੱਭਣ ਦੀ ਕੋਸ਼ਿਸ਼ ਕਰਦੀ ਆ ਤੇ ਉੱਥੇ ਉਹਨਾਂ ਨੂੰ ਤਾਇਸ਼ਕਾ ਦੇ ਨੋਹਾਂ ਦੇ ਵਿੱਚ ਖੂਨ ਵੀ ਮਿਲਦਾ। ਉੱਥੋਂ DNA ਸੈਂਪਲ ਚੱਕ ਲੈਂਦੇ ਆ। ਇੱਕ ਉਹਨਾਂ ਨੂੰ ਜੂਸ ਦਾ ਡੱਬਾ ਦਿੰਦਾ ਉੱਥੇ। ਉਹਨਾਂ ਨੂੰ ਲੱਗਦਾ ਕਿ ਇਹਦੇ ਉੱਤੇ ਕਿਸੇ ਨਾ ਕਿਸੇ ਦੇ ਫਿੰਗਰਪ੍ਰਿੰਟ ਲਾਜ਼ਮੀ ਹੋਣਗੇ। ਜੂਸ ਦੇ ਡੱਬੇ ਤੋਂ ਫਿੰਗਰਪ੍ਰਿੰਟ ਲੱਭ ਜਾਂਦੇ ਆ ਤੇ ਪੁਲਿਸ DNA ਸੈਂਪਲ ਲੈ ਲੈਂਦੀ ਆ ਤੇ ਇਹਨਾਂ ਨੂੰ ਫਿੰਗਰਪ੍ਰਿੰਟ ਵੀ ਮਿਲ ਗਈ। ਸਾਰੀ ਵਾਰਦਾਤ ਦੇਖ ਕੇ ਪੁਲਿਸ ਨੂੰ ਸ਼ੱਕ ਜਾਂਦਾ ਇਹਦੇ ਬॉयਫ੍ਰੈਂਡ ਅਲੋਂਜਾ ਡੈਨਿਸ ਤੇ। ਪੁਲਿਸ ਡੈਨਿਸ ਨੂੰ ਚੱਕ ਕੇ ਸਿੱਧਾ ਪੁਲਿਸ ਥਾਣੇ ਲੈ ਆਉਂਦੀ ਆ। ਇਹ ਤੋਂ ਪੁੱਛਗਿੱਛ ਸ਼ੁਰੂ ਹੁੰਦੀ ਆ। ਪੁਲਿਸ ਨੂੰ ਪਤਾ ਲੱਗਦਾ ਕਿ ਇਹਨਾਂ ਦਾ ਅਲੱਗ ਹੋਣ ਦਾ ਕਾਰਨ ਵੀ ਇਹਨਾਂ ਦਾ ਆਪਸੀ ਝਗੜਾ ਸੀ। ਇੱਥੋਂ ਥੋੜ੍ਹਾ ਜਿਹਾ ਸ਼ੱਕ ਹੋਰ ਵੱਧ ਜਾਂਦਾ। ਪੁੱਛਗਿੱਛ ਦੇ ਵਿੱਚ ਰੋਣ ਵੀ ਲੱਗ ਜਾਂਦਾ, ਕਿਤੇ ਰੋਂਦਾ ਕਿਤੇ ਰੁਕ ਜਾਂਦਾ, ਜਿੱਦਾਂ ਐਂ ਲੱਗਦਾ ਸੀ ਜਿੱਦਾਂ ਕੋਈ ਰੋਣ ਦੀ ਐਕਟਿੰਗ ਕਰਦਾ ਹੁੰਦਾ। ਪੁਲਿਸ ਨੂੰ ਜ਼ਿਆਦਾ ਸ਼ੱਕ ਉਹ ਰਿਕਾਰਡਿੰਗ ਸੁਣ ਕੇ ਹੋਇਆ ਜਦੋਂ ਇਹਨੇ ਪੁਲਿਸ ਨੂੰ ਫੋਨ ਕੀਤਾ ਸੀ ਮੌਤ ਬਾਰੇ। ਉਦੋਂ ਇਹਨੇ ਐਡਰੈਸ ਨਹੀਂ ਦੱਸਿਆ ਸੀ ਕਿਉਂਕਿ ਇਹਨੂੰ ਪਤਾ ਸੀਗਾ ਕਿ ਇਹਦੀ ਗਰਲਫ੍ਰੈਂਡ ਆ ਤੇ ਇਹਨੂੰ ਇੰਨਾ ਨਹੀਂ ਸੀ ਪਤਾ ਵੀ ਇਹ ਕਿਹੜਾ ਐਡਰੈਸ ਆ, ਕਿੱਥੇ ਰਹਿੰਦੀ ਹੈ, ਇਹਦੇ ਘਰ ਦਾ ਐਡਰੈਸ ਕੀ ਆ। ਪੁਲਿਸ ਇਹਦੇ ਫਿੰਗਰਪ੍ਰਿੰਟ ਵੀ ਲੈ ਲੈਂਦੀ ਆ ਤੇ ਇਹਦਾ DNA ਸੈਂਪਲ ਵੀ ਲੈ ਲੈਂਦੀ ਆ। ਇਹ ਕਹਿੰਦਾ ਮੇਰਾ ਇਹਦੇ ਵਿੱਚ ਕੋਈ ਹੱਥ ਨਹੀਂ, ਇਹ ਕਤਲ ਮੈਂ ਨਹੀਂ ਕੀਤਾ। ਉਸ ਤੋਂ ਥੋੜ੍ਹੇ ਦਿਨਾਂ ਬਾਅਦ ਫਿੰਗਰਪ੍ਰਿੰਟ ਰਿਜ਼ਲਟ ਆਉਂਦੇ ਆ ਤੇ ਉਹ ਇਹਦੇ ਨਹੀਂ ਹੁੰਦੇ ਤੇ ਪੁਲਿਸ ਨੂੰ ਇਹਨੂੰ ਛੱਡਣਾ ਪੈ ਜਾਂਦਾ। ਤਾਇਸ਼ਕਾ ਦੀ ਮੌਤ ਤੋਂ ਬਾਅਦ ਇਹਨਾਂ ਦਾ ਬੱਚਾ 2 ਸਾਲਾਂ ਦਾ ਉਹ ਅਲੋਂਜਾ ਦੇ ਨਾਲ ਹੀ ਰਹਿੰਦਾ ਸੀ ਤੇ 4 ਕੁ ਦਿਨਾਂ ਬਾਅਦ ਅਲੋਂਜਾ ਦੀ ਭੈਣ ਨੂੰ ਉਹਦੇ ਬੱਚੇ ਦੀ ਬੋਤਲ ਦੇ ਵਿੱਚੋਂ ਇੱਕ ਚਿੱਠੀ ਮਿਲਦੀ ਹੈ। ਉਹਦੇ ਵਿੱਚ ਲਿਖਿਆ ਸੀ ਕਿ ਤੂੰ ਸੰਭਲ ਜਾ, ਹੁਣ ਤੇਰੀ ਵਾਰੀ ਹੈ। ਤੇ ਇਹ ਦੇਖ ਕੇ ਅਲੋਂਜਾ ਦੀ ਭੈਣ ਪੁਲਿਸ ਨੂੰ ਫੋਨ ਲਾਉਂਦੀ ਹੈ। ਪੁਲਿਸ ਆਉਂਦੀ ਆ ਤੇ ਸਭ ਤੋਂ ਪਹਿਲਾਂ ਉਹ ਅਲੋਂਜਾ ਦੀ ਭੈਣ ਨੂੰ ਪੁੱਛਗਿੱਛ ਕਰਦੀ ਆ ਕਿ ਤੈਨੂੰ ਇਹ ਚਿੱਠੀ ਕਿੱਥੋਂ ਮਿਲੀ। ਉਹ ਕਹਿੰਦੀ ਬੱਚੇ ਦੀ ਬੋਤਲ 'ਚੋਂ ਮਿਲੀ ਆ। ਤੇ ਜਦੋਂ ਇਹ ਪੁੱਛਦੇ ਕਿ ਬੱਚੇ ਨੂੰ ਰਹਿੰਦੇ ਨੂੰ ਇੱਥੇ ਕਿੰਨੇ ਕੁ ਦਿਨ ਹੋ ਗਏ, ਇਹ ਕਹਿੰਦੀ ਇਹਨੂੰ 4-5 ਦਿਨ ਤਾਂ ਹੋ ਹੀ ਗਏ ਆ। ਤੇ ਜਦੋਂ ਪੁਲਿਸ ਦਾ ਸਵਾਲ ਸੀ ਕਿ ਇੰਨੇ ਦਿਨ ਬੱਚੇ ਨੂੰ ਰਹਿੰਦੇ ਨੂੰ ਹੋ ਗਏ ਤੇ ਉਹਨੇ ਦਿਨਾਂ 'ਚ ਤੂੰ ਇਹਨੂੰ ਕੁਝ ਖਵਾਇਆ ਪਿਆ ਨਹੀਂ, ਤੂੰ ਇਹਦੀ ਬੋਤਲ ਉਹਨੇ ਦਿਨਾਂ ਦੀ ਖੋਲ੍ਹੀ ਨਹੀਂ, ਤੇ ਇਹਦੇ ਕੋਲ ਅੱਗੇ ਕੋਈ ਜਵਾਬ ਨਹੀਂ ਸੀ। ਚਿੱਠੀ ਦੇ ਉੱਤੇ ਜਿਹੜਾ ਕਿਊ ਲਿਖਿਆ ਸੀ ਪੁਲਿਸ ਉਹਦੇ ਬਾਰੇ ਵੀ ਜਾਂਚ ਕਰਦੀ ਆ ਤੇ ਕਿਊ ਨਾਂ ਦਾ ਕੋਈ ਬੰਦਾ ਨਹੀਂ ਲੱਭਦਾ ਤੇ ਕੁਛ ਨਹੀਂ ਹੱਥ ਪੱਲੇ ਪੈਂਦਾ। ਦਿਨੋਂ ਦਿਨ ਲੋਕਾਂ ਨੂੰ ਵੀ ਅਲੋਂਜਾ ਤੇ ਸ਼ੱਕ ਵੱਧਦਾ ਜਾਂਦਾ ਸੀ। ਉਹਨਾਂ ਨੂੰ ਲੱਗਦਾ ਸੀ ਵੀ ਇਹਨਾਂ ਦੇ ਵਿੱਚ ਆਪਸੀ ਝਗੜਾ ਸੀ, ਇਸੇ ਕਾਰਨ ਹੀ ਅਲੋਂਜਾ ਨੇ ਤਾਇਸ਼ਕਾ ਮਾਰੀ ਹੋਊਗੀ। ਪੁਲਿਸ ਨੇ ਜਦੋਂ ਧਿਆਨ ਨਾਲ ਦੇਖਿਆ ਤਾਂ ਅਲੋਂਜਾ ਦੇ ਹੱਥਾਂ ਦੇ ਉੱਤੇ ਝਰੀਟਾਂ ਜਿਹੀਆਂ ਵੱਜੀਆਂ ਸੀ। ਬਾਅਦ ਦੇ ਵਿੱਚੋਂ ਜਦੋਂ ਇਹਦੇ ਸ਼ਰਟ ਲਵਾ ਕੇ ਦੇਖੀ ਗਈ ਤਾਂ ਇਹਦੇ ਬਾਹਾਂ 'ਤੇ ਵੀ ਤੇ ਇਹਦੇ ਪਿੱਛੇ ਢੂਈ ਦੇ ਪਿੱਛੇ ਵੀ ਝਰੀਟਾਂ ਜਿਹੀਆਂ ਵੱਜੀਆਂ ਸੀ, 9 ਵੱਜੇ ਹੋਏ ਸੀ। ਜਦੋਂ ਇਹਨੂੰ ਚੰਗੀ ਤਰ੍ਹਾਂ ਪੁੱਛਿਆ ਗਿਆ ਟਿਕਾ ਕੇ
ਇਹ ਮੰਨਿਆ ਕਿ ਇਹਦੀ ਇੱਕ ਹੋਰ ਗਰਲਫ੍ਰੈਂਡ ਆ, ਉਹਦੇ ਨਾਲ ਸੰਬੰਧ ਜਦੋਂ ਇਹਨੇ ਬਣਾਏ ਤਾਂ ਉਦੋਂ ਇਹ ਝਰੀਟਾਂ ਉਹਨੇ ਮਾਰੀਆਂ। ਇਹਦੀ ਜਿਹੜੀ ਨਵੀਂ ਗਰਲਫ੍ਰੈਂਡ ਸੀ ਉਹਨੂੰ ਜਦੋਂ ਥਾਣੇ ਬੁਲਾ ਕੇ ਪੁੱਛਿਆ ਜਾਂਦਾ ਤੇ ਉਹ ਕਹਿੰਦੀ ਮੈਨੂੰ ਇਹ ਝਰੀਟਾਂ ਬਾਰੇ ਕੋਈ ਪਤਾ ਨਹੀਂ। ਫਿਰ ਇਹਨੂੰ ਪੁਲਿਸ ਛੱਡ ਦਿੰਦੀ ਆ। ਥੋੜ੍ਹੇ ਕੁ ਦਿਨਾਂ ਬਾਅਦ ਪੁਲਿਸ ਇਹਨੂੰ ਫਿਰ ਚੱਕ ਲੈਂਦੀ ਆ। ਫਿਰ ਇਹਨੂੰ ਪੁੱਛਦੇ ਆ ਵੀ ਕਤਲ ਵਾਲੀ ਰਾਤ ਤੂੰ ਕਿੱਥੇ ਸੀ, ਤੇ ਇਹ ਅੱਗੋਂ ਕਹਿੰਦਾ ਕਿ ਮੈਂ ਆਪਦੀ ਨਵੀਂ ਗਰਲਫ੍ਰੈਂਡ ਜਰਨੈਲ ਦੇ ਨਾਲ ਸੀ। ਜਰਨੈਲ ਨੂੰ ਥਾਣੇ ਬੁਲਾ ਲਿਆ ਜਾਂਦਾ। ਜਰਨੈਲ ਨੂੰ ਪੁੱਛਦੇ ਆ ਵੀ ਇਹ ਉਸ ਦਿਨ ਤੇਰੇ ਕੋਲੇ ਸੀ। ਉਹ ਕਹਿੰਦੀ 12 ਕੁ ਵਜੇ ਤੱਕ ਤਾਂ ਮੇਰੇ ਕੋਲੇ ਸੀ, ਬਾਅਦ ਦੇ ਵਿੱਚ ਉਹ 2-3 ਘੰਟੇ ਕਿਤੇ ਗਿਆ ਸੀ ਤੇ ਸੁਬਾਹ 4 ਵਜੇ ਆਇਆ। ਜਦੋਂ ਇਹਨੂੰ ਪੁੱਛਿਆ ਵੀ ਹਾਂ ਦੱਸ ਕਿੱਥੇ ਗਿਆ ਸੀ, ਇਹ ਕਹਿੰਦਾ ਮੈਂ ਆਪਦੇ ਕਜ਼ਨ ਨਾਲ ਗੱਡੀ ਬਿਠਾਈ ਸੀ। ਪੁਲਿਸ ਨੇ ਇਹਦਾ ਪੋਲੀਗ੍ਰਾਫ ਟੈਸਟ ਵੀ ਲਿਆ, ਉਹ ਜਿਹੜਾ ਕੁਰਸੀ ਤੇ ਬਹਾ ਕੇ ਲੈਂਦੇ ਹੁੰਦੇ ਆ ਸੂਈਆਂ ਜਿਹੀਆਂ ਲਾ ਕੇ ਹਾਂ ਜਾਂ ਨਾ 'ਚ ਪੁੱਛਦੇ, ਉਹ 'ਚੋਂ ਵੀ ਇਹ ਫੇਲ ਹੋ ਗਿਆ। ਪੁਲਿਸ ਇਹ 'ਤੇ ਕੇਸ ਬਣਾ ਦਿੰਦੀ ਆ ਤੇ ਕੋਰਟ ਦੇ ਵਿੱਚ ਵੀ ਇਹਨੂੰ ਸਜ਼ਾ ਹੋ ਜਾਂਦੀ ਆ 1st ਡਿਗਰੀ ਮਰਡਰ ਦੀ। ਇਹਨੂੰ ਜੇਲ੍ਹ ਹੋ ਜਾਂਦੀ ਆ। ਇਹਦਾ ਜਿਹੜਾ ਬੱਚਾ ਸੀ ਉਹ ਤਾਇਸ਼ਕਾ ਦੀ ਮਾਂ ਨੂੰ ਦੇ ਦਿੰਦੇ ਆ। ਫਿਰ ਥੋੜ੍ਹੇ ਦਿਨਾਂ ਬਾਅਦ ਫਿੰਗਰਪ੍ਰਿੰਟ ਤੇ DNA ਦੀ ਰਿਪੋਰਟ ਆਉਂਦੀ ਆ ਤੇ ਸਾਰੀ ਕਹਾਣੀ ਹੀ ਪਲਟ ਜਾਂਦੀ ਹੈ, ਕਿਉਂਕਿ ਇਹ ਜੂਸ ਦੇ ਡੱਬੇ ਤੋਂ ਮਿਲੇ ਫਿੰਗਰਪ੍ਰਿੰਟ ਤੇ ਨੋਹਾਂ 'ਚੋਂ ਮਿਲਿਆ DNA ਇਹ ਅਲੌਂਜਾ ਦਾ ਹੈ ਹੀ ਨਹੀਂ ਸੀ। ਅਲੌਂਜਾ ਦੇ ਉੱਤੇ ਜਿੰਨੇ ਵੀ ਚਾਰਜਸ ਲੱਗੇ ਸੀ ਉਹ ਸਾਰੇ ਰੱਦ ਕਰਤੇ, ਇਹਨੂੰ ਬਰੀ ਕਰਤਾ। ਪੁਲਿਸ ਕਾਤਲ ਨੂੰ ਲੱਭਦੀ ਫਿਰਦੀ ਸੀ ਤੇ ਪੁਲਿਸ ਦੇ ਹੱਥ ਫੇਰ ਖਾਲੀ ਸੀ ਤੇ ਇਹਨੇ ਨੂੰ ਤਾਇਸ਼ਕਾ ਦੀ ਫੈਮਿਲੀ ਵਾਲੇ ਤੇ ਰਿਲੇਟਿਵ ਕਾਤਲ ਦੇ ਸਿਰ ਤੇ $5000 ਦਾ ਨਾਮ ਰੱਖ ਦਿੰਦੇ ਆ। 1 ਸਾਲ ਬਾਅਦ ਇਸ ਕੇਸ 'ਚ ਨਵਾਂ ਮੋੜ ਆਉਂਦਾ ਜਦੋਂ ਜੂਸ ਵਾਲੇ ਡੱਬੇ ਤੋਂ ਲਏ ਹੋਏ ਫਿੰਗਰਪ੍ਰਿੰਟ ਕਿਸੇ ਨਾਲ ਮੈਚ ਹੋ ਜਾਂਦੇ ਆ। ਇਹ ਫਿੰਗਰਪ੍ਰਿੰਟ ਮਿਲੇ ਸੀ ਲੋਕਲ ਪੋਸਟ ਆਫਿਸ 'ਚ ਜਿੱਥੇ ਇਹ ਬੰਦਾ ਜੌਬ ਲਈ ਪੇਪਰ ਭਰ ਕੇ ਆਇਆ ਸੀ ਤੇ ਇਹ ਬੰਦੇ ਦਾ ਨਾਂ ਸੀ ਰਿਚਰਡ ਬਲੈਂਕਸ। ਇਹਦੀ ਫੋਟੋ ਜਦੋਂ ਤਾਇਸ਼ਕਾ ਦੇ ਘਰ ਵਾਲਿਆਂ ਨੂੰ ਦਿਖਾਈ ਤੇ ਉਹਨਾਂ ਨੇ ਕਿਹਾ ਅਸੀਂ ਤਾਂ ਇਹਨੂੰ ਜਾਣਦੇ ਹੀ ਨਹੀਂ। ਪਰ ਪੁਲਿਸ ਨੇ ਥੋੜੀ ਜਾਂਚ ਕੀਤੀ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਤਾਇਸ਼ਕਾ ਇਸ ਬੰਦੇ ਨੂੰ ਜਾਣਦੀ ਸੀ। ਰਿਚਰਡ ਦੀ ਇੱਕ ਗਰਲਫ੍ਰੈਂਡ ਸੀ ਲੀਜ਼ਾ ਪਿੰਡਰ, ਉਹ ਤਾਇਸ਼ਕਾ ਦੇ ਨਾਲ ਕੰਮ ਕਰਦੀ ਸੀ। ਲੀਜ਼ਾ ਤੇ ਤਾਇਸ਼ਕਾ ਦੀ ਆਪਸ ਵਿੱਚ ਚੰਗੀ ਗੂੜੀ ਦੋਸਤੀ ਸੀ। ਰਿਚਰਡ ਨੂੰ ਜਦੋਂ ਪੁਲਿਸ ਥਾਣੇ ਸੱਦਿਆ ਗਿਆ ਤੇ ਉਹ ਕਹਿੰਦਾ ਮੈਂ ਤਾਇਸ਼ਕਾ ਨੂੰ ਜਾਣਦਾ ਤਾਂ ਸੀ ਪਰ ਕਦੇ ਵੀ ਉਹਦੇ ਘਰੇ ਨਹੀਂ ਗਿਆ। ਪੁਲਿਸ ਕਹਿੰਦੀ ਜੇ ਤੂੰ ਕਦੇ ਉਹਦੇ ਘਰੇ ਹੀ ਨਹੀਂ ਗਿਆ ਤੇ ਤੇਰੇ ਜੂਸ ਵਾਲੇ ਡੱਬੇ ਤੋਂ ਫਿੰਗਰਪ੍ਰਿੰਟ ਕਿਵੇਂ ਆਏ। ਪੁਲਿਸ ਨੇ ਜਦੋਂ ਇਹਦਾ DNA ਮੰਗਿਆ ਤੇ ਇਹਨੇ DNA ਦੇਣ ਤੋਂ ਇਨਕਾਰ ਕਰਤਾ। ਪੁਲਿਸ ਨੇ ਫਿਰ ਆਪਦੇ ਤਰੀਕੇ ਨਾਲ ਇਹ ਤੋਂ DNA ਲਿਆ ਤੇ ਇਹਨੂੰ ਦੇਣਾ ਹੀ ਪਿਆ। ਪੁਲਿਸ ਨੇ DNA ਲੈ ਕੇ ਇਹਨੂੰ ਛੱਡਤਾ ਪਰ ਇਹਦੇ ਉੱਤੇ ਨਜ਼ਰ ਰੱਖੀ। 10 ਕੁ ਦਿਨਾਂ ਬਾਅਦ DNA ਰਿਪੋਰਟ ਆ ਗਈ ਤੇ DNA ਇਹਦੇ ਨਾਲ ਮੈਚ ਹੋ ਗਿਆ। ਫਿਰ ਪੁਲਿਸ ਨੇ ਰਿਚਰਡ ਨੂੰ ਚੱਕ ਲਿਆ ਪਰ ਕਿਸੇ ਨੂੰ ਸਮਝ ਨਹੀਂ ਆਉਂਦੀ ਸੀ ਕਿ ਇਹਨੇ ਤਾਇਸ਼ਕਾ ਨੂੰ ਕਿਉਂ ਮਾਰਿਆ, ਕੀ ਕਾਰਨ ਸੀ, ਤੇ ਇਹਦੀ ਗਰਲਫ੍ਰੈਂਡ ਲੀਜ਼ਾ ਨੂੰ ਵੀ ਚੱਕ ਲਿਆ। ਦੋਵਾਂ ਤੋਂ ਪੁੱਛ-ਗਿੱਛ ਕੀਤੀ ਤਾਂ ਇਹਨਾਂ ਨੇ ਕੋਈ ਮੂੰਹ ਨਹੀਂ ਖੋਲ੍ਹਿਆ। ਫਿਰ ਲੀਜ਼ਾ ਦਾ ਵੀ ਇੱਕ ਬॉयਫ੍ਰੈਂਡ ਸੀ ਤੇ ਉਹ ਵੀ ਵਿਆਹਿਆ ਹੋਇਆ ਸੀ। ਉਹ ਪੁਲਿਸ ਕੋਲੇ ਗਵਾਹੀ ਦੇਣ ਆਇਆ ਕਿ ਰਿਚਰਡ ਨੇ ਮੈਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਸੀ ਤੇ ਮੇਰੇ ਘਰ ਵਾਲੀ ਨੂੰ ਵੀ ਕਹਿੰਦਾ ਸੀ ਤੇਰਾ ਗਲਾ ਵੱਢ ਦੂੰਗਾ ਜੇ ਮੇਰੀ ਗਰਲਫ੍ਰੈਂਡ ਨੂੰ ਤੂੰ ਅੱਗੇ ਤੋਂ ਮਿਲਿਆ ਤਾਂ ਇਹਦਾ ਗਲਾ ਛੱਡ ਦੇ। ਧਮਕੀਆਂ ਦੇਣ ਦੇ ਬਾਵਜੂਦ ਵੀ ਇਹ ਇੱਕ ਦੂਜੇ ਨੂੰ ਮਿਲਣੋਂ ਨਹੀਂ ਹਟਦੇ ਤੇ 7 ਜੂਨ 2004 ਜਿਸ ਰਾਤ ਤਾਇਸ਼ਕਾ ਦਾ ਕਤਲ ਹੋਇਆ ਸੀ ਉਸ ਰਾਤ ਵੀ ਇਹ ਕਿਸੇ ਹੋਟਲ ਦੇ ਵਿੱਚ ਹੀ ਰੁਕੇ ਹੋਏ ਸੀ ਤੇ ਜਦੋਂ ਰਿਚਰਡ ਲੀਜ਼ਾ ਨੂੰ ਫੋਨ ਲਾਉਂਦਾ ਸੀ ਤਾਂ ਉਹ ਅੱਗੋਂ ਫੋਨ ਨਹੀਂ ਚੱਕਦੀ ਸੀ। ਉਹਨੇ ਕਈ ਵਾਰ ਫੋਨ ਲਾਇਆ ਤੇ ਉਹਨੇ ਕੋਈ ਜਵਾਬ ਨਹੀਂ ਦਿੱਤਾ। ਫਿਰ ਇਹਨੂੰ ਸ਼ੱਕ ਸੀ ਕਿ ਇਹ ਕਿਤੇ ਤਾਇਸ਼ਕਾ ਦੇ ਘਰੇ ਹੀ ਨਾ ਹੋਵੇ ਤੇ ਇਹ ਤਾਂ ਹੀ ਤਾਇਸ਼ਕਾ ਦੇ ਘਰੇ ਆਇਆ ਸੀ। ਤੇ ਜਦੋਂ ਤਾਇਸ਼ਕਾ ਕੋਲੇ ਆਇਆ ਤੇ ਇਹਨੇ ਉਹਨੂੰ ਪੁੱਛਿਆ ਕਿ ਕਿੱਥੇ ਆ ਉਹ, ਤੂੰ ਸਾਰਾ ਕੁਝ ਜਾਣਦੀ ਆ, ਤੇਰੀ ਸਹੇਲੀ ਆ ਉਹ, ਤੇ ਉਹਨੇ ਕੁਝ ਦੱਸਿਆ ਨਹੀਂ ਤੇ ਇਹਨਾਂ ਦੇ ਵਿੱਚ ਹੱਥੋਂ ਪਾਈ ਹੋ ਗਈ। ਹੱਥੋਂ ਪਾਈ ਹੁੰਦੇ ਇਹ ਥੋੜਾ ਜਿਹਾ ਗੁੱਸੇ 'ਚ ਆ ਗਿਆ ਤੇ ਇਹਨੇ ਉਹਦਾ ਗਾਲਾ ਦੱਬਿਆ ਤੇ ਸਿਰਹਾਣਾ ਰੱਖ ਕੇ ਉਹਦੇ ਮੂੰਹ ਤੇ ਉਹਨੂੰ ਮਾਰਤਾ। ਫਿਰ ਇਹਦੇ ਖਿਲਾਫ ਕੇਸ ਤਿਆਰ ਹੋਇਆ। ਜਦੋਂ ਇਹਦੀ ਪਹਿਲੀ ਪੇਸ਼ੀ ਹੋਈ ਤਾਂ ਇਹਨੇ ਉੱਥੇ ਦੱਸਿਆ ਵੀ ਤਾਇਸ਼ਕਾ ਦੇ ਨਾਲ ਮੇਰੇ ਸਰੀਰਕ ਸੰਬੰਧ ਬਣਦੇ ਸੀਗੇ ਤੇ ਇਹ ਵੀ ਉਸ ਦਿਨ ਜਦੋਂ ਮੈਂ ਉੱਥੇ ਗਿਆ ਤੇ ਉਹਨੇ ਸੰਬੰਧਾਂ ਦੇ ਦੌਰਾਨ ਹੀ ਇਹ ਮੇਰੇ ਝਰੀਟਾਂ ਮਾਰੀਆਂ ਤੇ ਤਾਂ ਹੀ ਉਹਦੇ ਨੌਹਾਂ 'ਚ ਮੇਰਾ DNA ਚਲਿਆ ਗਿਆ, ਉਹਦਾ ਮੇਰਾ ਖੂਨ ਚਲਿਆ ਗਿਆ। ਤੇ ਇਹਨੇ ਇਲਜ਼ਾਮ ਅਲੌਂਜਾ ਤੇ ਲਾਇਆ ਕਿ ਉਸ ਤੋਂ ਬਾਅਦ ਉਹ ਆਇਆ ਤੇ ਉਹਨੇ ਉਹਨੂੰ ਮਾਰ ਦਿੱਤਾ। ਇਹਦਾ ਬਿਆਨ ਸੁਣ ਕੇ ਕੋਰਟ ਰੂਮ ਦੇ ਵਿੱਚ ਇੱਕਦਮ ਸਨਸਨੀ ਫੈਲ ਗਈ ਤੇ ਇਹਦੇ ਫੈਮਿਲੀ ਵਾਲੇ ਵੀ ਇੱਕਦਮ ਹੈਰਾਨ ਹੋ ਗਏ ਵੀ ਇਹਨੇ ਕਿਹੜੀ ਗੱਲ ਕੱਢ ਮਾਰੀ। ਪਰ ਜਿਹੜੇ ਉੱਥੇ ਜੂਰਰਸ ਬੈਠੇ ਸੀ ਉਹ ਬੜੇ ਪੁਰਾਣੇ ਸੀ ਤੇ ਉਹ ਸਮਝ ਗਏ ਵੀ ਇਹ ਤਾਇਸ਼ਕਾ ਨੂੰ ਮਾਰ ਕੇ ਵੀ ਉਸ ਤੋਂ ਬਾਅਦ ਉਹਨੂੰ ਜਲੀਲ ਕਰਨ ਦੀ ਕੋਸ਼ਿਸ਼ ਕਰਦਾ। ਫਿਰ ਇਹਦੇ ਉੱਤੇ 1st ਡਿਗਰੀ ਮਰਡਰ ਦੇ ਚਾਰਜਸ ਲੱਗੇ ਤੇ ਇਹਨੂੰ ਬਿਨਾਂ ਪਰੋਲ ਤੋਂ ਉਮਰ ਕੈਦ ਹੋਈ। ਪਰ ਰਿਚਰਡ ਬਲੈਂਕ ਇੱਥੇ ਰੁਕਿਆ ਹੀ ਨਹੀਂ। ਉਹਨੇ 2008 ਦੇ ਵਿੱਚ ਦੁਬਾਰਾ ਅਪੀਲ ਪਵਾਈ ਤੇ ਕੇਸ ਦੁਬਾਰਾ ਰੀਓਪਨ ਹੋਇਆ। ਜਦੋਂ ਇਹਦੀ ਪਹਿਲੀ ਪੇਸ਼ੀ ਹੋਈ ਪਰ ਸੱਚ ਦਾ ਸੱਚ ਹੁੰਦਾ ਤੇ ਝੂਠ ਝੂਠ, ਇਹਨੂੰ ਪਹਿਲੀ ਪੇਸ਼ੀ ਤੇ ਫਿਰ ਦੁਬਾਰਾ ਉਮਰ ਕੈਦ ਦੀ ਸਜ਼ਾ ਹੋਈ। ਤੁਹਾਨੂੰ ਇਹ ਕਹਾਣੀ ਹੁਣ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ ਜ਼ਰੂਰ। ਜੇ ਚੰਗੀ ਲੱਗੀ ਤਾਂ ਸ਼ੇਅਰ ਵੀ ਕਰ ਦਿਓ। ਧੰਨਵਾਦ ਜੀ।